नमस्कार। सो बहुत सारे दर्शकों ने साढ़े तो दिवाली दे विशेष यंत्र हासिल किए। उन्होंने फोन कॉल्स आ रहे हैं कि सुखविंदर जी सानू 2-3 दिनों जी बहुत अच्छे रिजल्ट्स मिल रहे हैं। सो इसलिए प्यारे दर्शकों कुछ होर यंत्र भी साढ़े दिवाली ते तैयार सीगे। श्री कुबेर लक्ष्मी धन वर्षा यंत्र जड़े विशेष ने, ये जिहड़े भी लेना चाहते हैं सिद्ध किए हुए दिवाली के उत्ते जड़े यंत्र तुसीं साढ़े तो लै सकते हो, लेकिन बहुत लिमिटेड स्टॉक है इसलिए फटाफट कर दिया। सो गल करते हैं 4 नंबर जिन्हों का हैगा अंक शुभ तरीका कि 4, 13, 22, 31, 40, 49, 58, 67, 76 या 85, ये जेडे शुभ अंक जेडे ने उन्होंने लिए महत्वपूर्ण होंगे क्योंकि इन्होंने अंकों का जोड़ जो है 4 हो जाता है। सो इन अंकों जोड़ा है दिन महीने या साल के रूप में भी समझ सकते हो। मूल अंक 4 वाले जातक जेडे उन्होंने लिए 21 जून तो लैके 20 अगस्त तक का समय सब तो वधिया ते श्रेष्ठ कहा जा सकता है। इसे तरीके दे नाल किसी भी महीने की 4, 13, 22 या 31 तरीकों महत्वपूर्ण मनिया जाती है जिन्हों के शुभ कामों को कर सकते हैं। शुभ वार थोड़े लिए जो है वो शनिवार फिर रविवार सोमवार मने जाते हैं। सो इन वारों के कोई भी शुभ काम तुम कर सकते हो, तुम्हें सफलता जरूर मिल सकती है। इदा ही शुभ रंग जोड़ा है मूल अंक 4 वाले जातकों के लिए नीला रंग सब तो वधिया मनिया जाता है। थोड़े लिए वैसे पूरा रंग भी फायदेमंद हो सकता है। तुम अपने मकान या भवन के इन्होंने रंगों का ही ज्यादा इस्तेमाल करो जिन्होंने रंगों का एक कोर्डीनेशन बनया रहे, तो जीवन सुखी रहे। इदा ही शुद्ध भोजन की गल करते हैं। अक्सर मूल अंक 4 वाले जड़े ने वो जातक तामसिक भोजन करने के माहिर होंगे है, लेकिन इन्हों सात्विक भोजन करना चाहिए। हरा साग सब्जियां इहदा ज्यादा सेवन करना चाहिए जिन्हें पेट की प्रॉब्लम के छुटकारा मिल सके, मन शुद्ध होए। सो शुद्ध वस्त्र थोड़े के लिए हो सकते हैं। जिस तरीके दे नाल तुसी शुद्ध रंगों के लिए नीले या भूरे रंग का चुनाव करते हो, उस तरीके दे नाल वस्त्रां च भी इन्हां रंगों नूं ज्यादा तुसी धारण करो ते सादगी युक्त जिहड़े है वस्त्र धारण करो। इदा ही मूल अंक 4 वाले जातक जिहड़े उन्होंने स्वामी हर्षल होने के कारण इन्हों का स्वभाव भी नीलम की तरह ही होंगे। इसलिए मूल अंक 4 वाले जिहड़े ने यह जातक इन्हों नीलम धारण करना शुभ हो सकता है। सो नीलम रतन जो पंच तत्व के शनिवार की सुबह धारण किया जाए, धारण करन तो पहला रतन शुद्ध किया जा सकता है। सो इदा ही मूल अंक 4 वाले जातकों को गणेश जी की पूजा मन लगा के करनी चाहिए जिन्हें सारिया इच्छावं पूरिया होंगे। नाल ही नाल सोमवार का व्रत भी रख सकते हैं जिन्हें शंकर भगवान खुश होंगे है, तो शंकर जी खुश होंगे है तो गणेश जी अपने आप ही खुश हो जाएंगे। इसलिए जिन्हों की पूजा तुम सच्चे मन के साथ जरूर करो। सो प्यारे दर्शकों इस बारे होर जानकारी असं कल के एपीसोड में जरूर देवे। पेट के जो गैस भरती हो तुसी अदरक तुसी कट के तवे के उत्ते थोड़ा जहा देसी घ्यो पा के भुन लो बरीक कट के, फिर नमक के नाल मिला के भोजन के नाल तुसी खाने हो तो थोड़ी जी एक तो खाना चंगा नहीं लगता, वह कम खत्म हो जाता तो पेट की गैस खत्म हो जाती है। ऑफिस के जो भी थोड़े अंडर कर्मचारी है उन्होंने जो अधिकारियों के केबन के कोल पश्चिम के दक्षिण के उन्होंने पदवी के मुताबिक बिठा सकते हो। सो जो भी अपना ऑफिस बनाने वो कैशियर अकाउंटेंट के जो भी कलैरिकल डिपार्टमेंट वाले कर्मचारी है उन्होंने उत्तर के पास बाहर के काम करने वाले जिदा एजेंट सेलमैन या फिर जरा निरीक्षक या फिर जड़े संदेशवाहक उन्होंने वाव्य कोण के बिठाओ जिन्होंने वर्किंग कपैसिटी बहुत ज्यादा वधिया हो जाएगी। सारे आखते जो प्रोग्राम इतना बढ़िया है, मेरे को 3 साल हो गए इनके पास आते हुए। मैंने इनके रेगुलर उपाय किए जिससे कि मेरे को काफी फायदा मिला। आज मेरा बेटा 8वीं क्लास से 92% मेरिट में आया है। वो ननकाना साहब स्कूल में पढ़ता है। हम ना रेगुलर उपाय, मैं मेरी बीबी मेरे सारे बच्चे थे पर्चे बने हुए हैं जो हम इनके उपाय करते हैं। आज मैं इतना खुश हूँ इनके प्रोग्राम को देख के जिसकी मैं अपना कह नहीं सकता। मुझे हर चीज में अपनी मंजिल पर पहुंचना आसान हो गया। अनीता देवी, मैं इनके टूट गए और मैं इनके उपाय करती हूँ, मेरे को बहुत फायदा हुआ। मेरा बच्चा बीमार रहिंदा सीगा बहुत टाइम तो, जदों ते इहदा जन्म होया उदों ते बीमार सीगा मेरा बच्चा। ते मैनूं मेरे हसबैंड ने इंग्लैंड तो फोन किया कि उन्होंने किसी ने दस्या सीगा कि सुखविंदर जी लुधियाने विच ने जो उन्होंने तुसीं पुछ के आवो वी इहदे ग्रहां बारे। ਅਸੀਂ ਹੁਣ ਅੱਜ ਇਹਨਾਂ ਤੋਂ ਪੁੱਛ ਕੇ ਜਾ ਰਹੇ ਹਾਂ, ਸਾਨੂੰ ਆਸ ਹੈ ਕਿ ਸਾਡਾ ਬੱਚਾ ਠੀਕ ਹੋ ਜਾਊਗਾ ਇੱਥੋਂ। ਸੋ ਪਿਆਰੇ ਦਰਸ਼ਕੋ ਸਾਡੇ ਅਖਬਾਰ ਵਾਇਸ ਆਫ ਏਸ਼ੀਅਨਸ ਦਾ 3ਜਾ ਅੰਕ ਵੀ ਤਿਆਰ ਹੈਗਾ। ਸਾਡੇ ਸਾਰੇ ਜਾਤਕ ਕੇ ਬਿਲਕੁਲ ਫ੍ਰੀ ਲੈ ਸਕਦੇ ਆ ਸਾਡੇ ਕੋਲੋਂ। ਸਾਡੇ ਇਸ ਅਖਬਾਰ ਦੇ ਵਿੱਚ ਤੁਸੀਂ ਸਾਡੇ ਪ੍ਰੋਗਰਾਮਸ ਦੀ ਡਿਟੇਲ ਲੈ ਸਕਦੇ ਹੋ ਕਿ ਹੋਣ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ ਜੋਤਿਸ਼ ਦੀ ਜਾਣਕਾਰੀ ਵੀ ਮਿਲੇਗੀ ਤੇ ਨਾਲ ਨਾਲ ਤੁਹਾਨੂੰ ਰਾਸ਼ੀ ਫਲ ਵੀ ਮਿਲ ਜਾਏਗਾ। ਜਿਹੜੇ ਵੀ ਲੋਕ ਵਰਲਡ ਦੇ ਵਿੱਚ ਕਿਤੋਂ ਵੀ ਸਾਡੇ ਪੱਤਰਕਾਰ ਬਣਨਾ ਚਾਹੁੰਦੇ ਆ ਸਾਨੂੰ ਕੰਟੈਕਟ ਕਰ ਸਕਦੇ ਆ।
ਸੋ ਪਿਆਰੇ ਦਰਸ਼ਕੋ ਹੁਣ ਅਸੀਂ ਗੱਲ ਕਰਦੇ ਹਾਂ ਰੁਦਰਾਕਸ਼ ਦੇ ਬਾਰੇ ਕਿ 12 ਮੁਖੀ ਰੁਦਰਾਕਸ਼ ਜਿਹੜਾ ਮਾਨਸਿਕ ਵਿਕਾਰਾਂ ਨੂੰ ਦੂਰ ਕਰਦਾ, ਚਿੱਤ ਨੂੰ ਸ਼ਾਂਤ ਰੱਖਦਾ ਅਤੇ ਬਹੁਤ ਸਾਰੀਆਂ ਸਾਧਨਾਵਾਂ ਦੇ ਵਿੱਚ ਧਿਆਨ ਇਕੱਗਰ ਕਰਦਾ ਹੈ। ਸੋ 13 ਮੁਖੀ ਰੁਦਰਾਕਸ਼ ਦੇ ਧਾਰਨ ਕਰਤਾ ਸਾਰੀਆਂ ਹੀ ਅਰਿਸ਼ਟਾਂ ਤੋਂ ਜਿਹੜੇ ਆ ਛੁਟਕਾਰਾ ਪਾਉਂਦੇ ਆ। ਅਸੀਂ ਗੱਲ ਕਰ ਰਹੇ ਸ਼ਿਆਮ ਆਭਾ ਵਾਲੇ ਰੁਦਰਾਕਸ਼ ਦੀ, ਸੌਭਾਗਯ ਅਤੇ ਮੰਗਲ ਪ੍ਰਦਾਨ ਕਰਦਾ ਹੈ। 14 ਮੁਖੀ ਰੁਦਰਾਕਸ਼ ਮਨੁੱਖ ਦੇ ਸਾਰੇ ਪਾਪਾਂ ਦਾ ਨਾਸ਼ਕ ਹੈ। ਕਹਿ ਰਿਹਾ ਘਰ ਦੀ ਆਰਥਿਕ ਸਥਿਤੀ ਨੂੰ ਜਿਹੜਾ ਚੰਗਾ ਰੱਖਣ ਦੇ ਲਈ ਘਰ ਦੇ ਵਿੱਚ ਤੁਸੀਂ ਜਿਹੜਾ ਸੋਨੇ ਦਾ ਚੌਰਸ ਸਿੱਕਾ ਰੱਖ ਸਕਦੇ ਹੋ, ਕੁੱਤੇ ਨੂੰ ਦੁੱਧ ਦਿਓ ਤੇ ਆਪਣੇ ਕਮਰੇ ਦੇ ਵਿੱਚ ਮੋਰ ਦਾ ਪੰਖ ਰੱਖੋ, ਜਿਹਦੇ ਨਾਲ ਤੁਹਾਡੇ ਕਾਰੋਬਾਰ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਰਹੇਗਾ। ਸੋ ਇਹ ਤਸਵੀਰਾਂ ਦਿਖਾ ਰਹੇ ਹਾਂ, ਸਾਨੂੰ ਜਾਣ ਦਾ ਮੌਕਾ ਮਿਲਿਆ ਸਾਡੇ ਦੋਸਤ ਹਰਮਿੰਦਰ ਸਿੰਘ ਰੌਕੀ ਜੀ ਦੇ ਅਖਬਾਰ ਵਿਨ ਨਿਊਜ਼ ਤੇ, ਜਿੱਥੇ ਸਾਡਾ ਸਵਾਗਤ ਕੀਤਾ ਗਿਆ। ਸਾਨੂੰ ਬਹੁਤ ਸਾਰੇ ਸ਼ਹਿਰ ਦੇ VIPs ਵੀ ਉੱਥੇ ਮਿਲੇ। ਰੌਕੀ ਜੀ ਬਹੁਤ ਬਹੁਤ ਮੁਬਾਰਕਾਂ, ਬੜੀ ਚੰਗੀ ਤਰੀਕੇ ਨਾਲ ਤੁਹਾਡਾ ਅਖਬਾਰ ਚੱਲ ਰਿਹਾ, ਪਰਮਾਤਮਾ ਇਹਨੂੰ ਹੋਰ ਜ਼ਿਆਦਾ ਤਰੱਕੀਆਂ ਦੇਵੇ। ਸੋ ਪਿਆਰੇ ਦਰਸ਼ਕੋ, ਗੱਲ ਕਰਦੇ ਹਾਂ ਅਸੀਂ ਕਿ ਜਿਹੜੇ ਜਿੱਦਾਂ ਕਿ ਦੋਸ਼ੀ ਰੂਬੀ ਦੇ ਬਾਰੇ ਗੱਲ ਕਰ ਰਹੇ ਸੀਗੇ, ਜਿਹੜਾ ਦੁਰੰਗਾ ਹੋਵੇ ਯਾਨੀ ਕਿ ਜਿਹਦੇ ਵਿੱਚ ਦੋ ਰੰਗ ਹੋਵੇ, ਪਿਤਾ ਦੇ ਲਈ ਕਸ਼ਟ ਦਾ ਕਾਰਕ ਬਣ ਜਾਂਦਾ ਹੈ, ਜਿਹਦੇ ਵਿੱਚ ਧੂੰਏ ਦੇ ਸਮਾਨ ਹੋਵੇ ਉਹ ਧਾਰਕ ਦੇ ਉੱਤੇ ਦੈਵੀ ਪ੍ਰਕੋਪ ਢਾ ਦਿੰਦਾ ਹੈ, ਜਿਹਦੇ ਵਿੱਚ ਚੀਰਾ ਹੋਵੇ ਉਹ ਜਿਹੜਾ ਹੈ ਹਥਿਆਰ ਤੋਂ ਸੱਟ ਲਗਾਉਣ ਦਾ ਕਾਰਕ ਬਣਦਾ ਹੈ, ਜਿਹੜਾ ਮਟਮੈਲਾ ਹੋਵੇ ਉਹਨੂੰ ਅਸ਼ੁਭ ਮੰਨਿਆ ਜਾਂਦਾ ਹੈ। ਇਹਦੇ ਧਾਰਨ ਕਰਨ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ, ਖਾਸ ਤੌਰ 'ਤੇ ਪੇਟ ਦਾ ਰੋਗ ਹੋ ਜਾਂਦਾ ਹੈ। ਜਿਹੜਾ ਤ੍ਰਿਸ਼ੂਲ ਜਾਂ ਤ੍ਰਿਭੁਜ ਜਾਂ ਤ੍ਰਿਕੋਣ ਹੋਵੇ, ਇਹ ਜਿਹੜਾ ਸੰਤਾਨ ਦੀ ਪੈਦਾਇਸ਼ ਦੇ ਵਿੱਚ ਬਾਧਾ ਉਤਪੰਨ ਕਰਦਾ ਹੈ। ਸੋ ਜਿਹੜਾ ਸਫੇਦ ਜਾਂ ਕਾਲੀਮਾ ਯੁਕਤ ਹੋਵੇ, ਇਹ ਕੀਰਤੀ, ਯਸ਼, ਮਾਨ ਸਨਮਾਨ ਅਤੇ ਧਨ ਦੀ ਹਾਨੀ ਕਰਦਾ ਹੈ। ਜਿਹਦੇ ਵਿੱਚ ਗੱਡਾ ਹੋਵੇ ਇਹਨੂੰ ਧਾਰਨ ਕਰਨ ਦੇ ਨਾਲ ਬਿਮਾਰੀਆਂ ਹੋ ਜਾਂਦੀਆਂ। ਜਿਹਦੇ ਵਿੱਚ ਜਿਹੜਾ ਹੈ ਇੱਕ ਤੋਂ ਜ਼ਿਆਦਾ ਪ੍ਰੋਬਲਮਸ ਹੋਵੇ, ਜ਼ਿਆਦਾ ਦੋਸ਼ ਹੁੰਦਾ, ਐਸਾ ਮਾਨਿਕ ਬਹੁਤ ਜ਼ਿਆਦਾ ਅਸ਼ੁਭ ਮੰਨਿਆ ਜਾਂਦਾ, ਕਿਉਂਕਿ ਇਹ ਮੌਤ ਕਾਰਕ ਹੋ ਜਾਂਦਾ। ਇਹ ਪਾਉਣ ਦੇ ਨਾਲ ਕੋਈ ਵੀ ਮਾੜੀ ਘਟਨਾ ਤੁਹਾਡੇ ਨਾਲ ਘਟ ਸਕਦੀ ਹੈ। ਲਾਲੜੀ ਦੀ ਗੱਲ ਕਰਦੇ ਹਾਂ ਜੀ, ਲਾਲੜੀ ਨੂੰ ਅਸੀਂ ਜਿਹੜਾ ਮਾਨਿਕ ਦੀ ਮਨੀ ਵੀ ਕਹਿੰਦੇ ਹਾਂ, ਫਾਰਸੀ ਦੇ ਵਿੱਚ ਲਾਲ ਕਹਿੰਦੇ ਆ। ਜਿਹੜਾ ਵਿਅਕਤੀ ਮਾਨਿਕ ਖਰੀਦਣ ਦੇ ਵਿੱਚ ਅਸਮਰਥ ਹੈਗਾ, ਉਹਨੂੰ ਇਹਦੇ ਸਥਾਨ ਤੇ ਲਾਲੜੀ ਪਾ ਲੈਣੀ ਚਾਹੀਦੀ ਹੈ, ਕਿਉਂਕਿ ਮਾਨਿਕ ਦੀ ਤੁਲਨਾ ਦੇ ਵਿੱਚ ਇਹਦੀ ਕੀਮਤ ਘੱਟ ਹੁੰਦੀ ਹੈ। 10 ਤਰ੍ਹਾਂ ਦੀ ਲਾਲੜੀ ਹੁੰਦੀ ਹੈ, ਸਿੰਦੂਰੀ ਰੰਗ ਵਰਗੀ, ਫਿਰ ਕਨੇਰ ਦੇ ਫੁੱਲ ਵਰਗੀ, ਫਿਰ ਗੁਲਾਬੀ ਰੰਗ ਵਰਗੀ, ਜੰਮੇ ਹੋਏ ਖੂਨ ਦੇ ਸਮਾਨ, ਸੁਰਖ ਰੰਗ ਵਰਗੀ, ਮੋਤੀਆ ਰੰਗ ਵਰਗੀ, ਅਨਾਰ ਦੀ ਕਲੀ ਦੇ ਰੰਗ ਵਰਗੀ, ਸਾਫ਼ ਖੂਨ ਦੇ ਰੰਗ ਵਰਗੀ, ਫਿਰ ਚੇਤ ਮਹੀਨੇ ਦੇ ਵਿੱਚ ਫੁੱਲਣ ਵਾਲੇ ਗੁਲਾਬ ਦੀ ਤਰ੍ਹਾਂ ਗੇਰੂਏ ਰੰਗ ਵਰਗੀ। ਸੋ ਜ਼ਿਆਦਾ ਮਹਿੰਗਾ ਸਟੋਨ ਨਹੀਂ ਹੁੰਦਾ ਮਾਣਿਕ ਵੀ, ਜੇ ਤੁਸੀਂ ਲੈਣਾ ਚਾਹੋ ਤਾਂ ਅੰਗੂਠੀ ਸਮੇਤ ਸਿੱਧ ਕੀਤਾ ਹੋਇਆ ਸਿਰਫ 700 ਰੁਪਏ ਤੋਂ ਤੁਸੀਂ ਸਾਡੇ ਤੋਂ ਹਾਸਲ ਕਰ ਸਕਦੇ ਹੋ। ਪਰ ਬੇਨਤੀ ਇਹੀ ਕਰਾਂਗੇ ਕਿ ਜਦੋਂ ਵੀ ਕੋਈ ਸਟੋਨ ਪਾਉਂਦੇ ਹੋ, ਅਸਲੀ ਸਿੱਧ ਕੀਤਾ ਹੋਇਆ ਲੈਬੋਰਟਰੀ ਟੈਸਟਿੰਗ ਰਿਪੋਰਟ ਦੇ ਨਾਲ ਪਾਓ ਅਤੇ ਉਸੇ ਹੀ ਜੋਤਸ਼ੀ ਤੋਂ ਲਓ ਜਿਹਨੇ ਤੁਹਾਨੂੰ ਉਹ ਸਟੋਨ ਲਿਖਿਆ, ਕਿਉਂਕਿ ਉਹੀ ਜ਼ਿੰਮੇਦਾਰ ਹੋਏਗਾ ਜੇ ਕੱਲ੍ਹ ਨੂੰ ਸਟੋਨ ਗੜਬੜ ਨਿਕਲਦੀ ਹੈ। ਸੋ ਮੇਸ਼ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਖਰਚਾ ਹੋ ਸਕਦਾ, ਮਨ ਘਬਰਾ ਸਕਦਾ। ਵਰਿਸ਼ਠ ਰਾਸ਼ੀ ਵਾਲਿਆਂ ਦੀ ਸ਼ਾਦੀ ਦੀ ਗੱਲਬਾਤ ਚੱਲ ਸਕਦੀ ਹੈ। ਮਿਥੁਨ ਰਾਸ਼ੀ ਵਾਲੇ ਅੱਜ ਜਿਹੜਾ ਬਹੁਤ ਸੋਚ ਸਮਝ ਕੇ ਜ਼ਿੰਦਗੀ ਦਾ ਹਰ ਡਿਸੀਜ਼ਨ ਲੈਣ। ਕਰਕ ਰਾਸ਼ੀ ਵਾਲੇ ਬਿਨਾਂ ਸੋਚੇ ਸਮਝੇ ਸਿਗਨੇਚਰਸ ਨਾ ਕਰਨ, ਨਹੀਂ ਤਾਂ ਧੋਖਾ ਹੋ ਸਕਦਾ। ਸਿੰਘ ਰਾਸ਼ੀ ਵਾਲਿਆਂ ਦੀ ਪਾਰਟਨਰਸ਼ਿਪ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਸਕਦੀ ਹੈ। ਕੰਨਿਆ ਰਾਸ਼ੀ ਵਾਲੇ ਸਿਹਤ ਦਾ ਖਿਆਲ ਰੱਖਣ, ਜ਼ੁਕਾਮ ਜਾਂ ਪੇਟ ਦੀ ਪ੍ਰੋਬਲਮ ਆ ਸਕਦੀ ਹੈ। ਸੋ ਤੁਲਾ ਰਾਸ਼ੀ ਵਾਲੇ ਨੂੰ ਵਿਦੇਸ਼ ਦੇ ਨਾਮ ਤੇ ਅੱਜ ਕੋਈ ਏਜੰਟ ਲੁੱਟ ਸਕਦਾ ਹੈ। ਵਰਿਸ਼ਚਿਕ ਰਾਸ਼ੀ ਵਾਲੇ ਅੱਜ ਨੇਮ ਫੇਮ ਮੀਡੀਆ ਦੇ ਵਿੱਚ ਤੁਹਾਡਾ ਚੰਗਾ ਹੋ ਸਕਦਾ ਹੈ। ਧਨੂ ਰਾਸ਼ੀ ਵਾਲਿਆਂ ਦੇ ਲਈ ਅੱਜ ਧਨ ਦੀ ਜਿਹੜੀ ਇਕੱਤਰਤਾ ਹੈਗੀ ਹੈ ਉਹ ਤੁਹਾਨੂੰ ਅੱਛਾ ਖੁਸ਼ੀ ਦੇ ਸਕਦੀ ਹੈ। ਮਕਰ ਰਾਸ਼ੀ ਵਾਲੇ ਭੱਜ ਦੌੜ ਬਣੀ ਰਹੇਗੀ, ਲੇਕਿਨ ਫਿਰ ਵੀ ਜੋ ਚਾਹੋਗੇ ਅੱਜ ਮਿਲਣ ਦੀ ਉਮੀਦ ਬਣ ਸਕਦੀ ਹੈ। ਕੁੰਭ ਰਾਸ਼ੀ ਵਾਲੇ ਤੁਹਾਡੀ ਗਰਲਫ੍ਰੈਂਡ ਦੇ ਨਾਲ ਅੱਜ ਤੁਹਾਡੀ ਬ੍ਰੇਕਅਪ ਹੋ ਸਕਦਾ ਹੈ। ਅਤੇ ਆਖਿਰ ਦੇ ਵਿੱਚ ਮੀਨ ਰਾਸ਼ੀ ਵਾਲੇ ਅੱਜ ਦਾ ਦਿਨ ਪੜ੍ਹਾਈ ਦੇ ਵਿੱਚ ਕੰਸਨਟ੍ਰੇਸ਼ਨ ਦੇ ਚੰਗੇ ਨਤੀਜੇ ਹਾਸਲ ਕਰਨ ਦੇ ਲਈ ਹੈਗਾ। ਸੋ ਬਹੁਤ ਪਿਆਰੇ ਦਰਸ਼ਕੋ, ਬੜੇ ਦਰਸ਼ਕ ਪੁੱਛਦੇ ਆ ਕਿ ਅਸੀਂ ਸੁਖਮਿੰਦਰ ਜੀ ਤੁਹਾਨੂੰ ਆਪ ਆ ਕੇ ਮਿਲਣਾ ਚਾਹੁੰਦੇ ਹਾਂ, ਤੁਹਾਡੇ ਤੋਂ ਤਕਦੀਰ ਦਾ ਹਾਲ ਜਾਣਨਾ ਚਾਹੁੰਦੇ ਹਾਂ, ਤੁਹਾਡੇ ਤੋਂ ਰਤਨ ਅਤੇ ਰੁਦਰਾਕਸ਼ ਲੈ ਕੇ ਪਾਉਣਾ ਚਾਹੁੰਦੇ ਹਾਂ, ਨਾਲ ਨਾਲ ਅਸੀਂ ਜਿਹੜਾ ਹੈ ਵਾਸਤੂ ਦਾ ਵਿਜ਼ਿਟ ਕਰਵਾਉਣਾ ਚਾਹੁੰਦੇ ਹਾਂ, ਨਕਸ਼ਾ ਚੈੱਕ ਕਰਵਾਉਣਾ ਚਾਹੁੰਦੇ ਹਾਂ। ਪਿਆਰੇ ਦਰਸ਼ਕੋ, ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਸਾਡੇ ਤੋਂ ਸਮਾਂ ਲੈ ਸਕਦੇ ਹੋ। ਸਾਡਾ ਪਤਾ ਨੋਟ ਕਰ ਲਓ, ਜੋਤਿਸ਼ੀ ਸੁਖਮਿੰਦਰ, 30 GS ਸਰਾਭਾ ਨਗਰ, ਲੁਧਿਆਣਾ, ਪੰਜਾਬ, ਇੰਡੀਆ। ਫੋਨ ਨੰਬਰ 94-170-2533 ਅਤੇ 98-720-2533। ਸਾਡੇ ਇਸ ਪ੍ਰੋਗਰਾਮ ਨੂੰ ਤੁਸੀਂ ਫੇਸਬੁੱਕ ਦੇ ਉੱਤੇ ਅਤੇ ਯੂਟਿਊਬ ਦੇ ਉੱਤੇ ਵੀ ਦੇਖ ਸਕਦੇ ਹੋ। ਕੱਲ੍ਹ ਫਿਰ ਮਿਲਾਂਗੇ ਜੀ, ਕੱਲ੍ਹ ਤੱਕ ਲਈ ਨਮਸਕਾਰ।